की हाल चाल। ਵੈਲਕਮ ਟੂ ਮਾਈ ਚੈਨਲ ਇਵੋਲਵਿੰਗ ਲਾਈਫ ਐਵਰੀ ਡੇ। ਕੈਨੇਡਾ 'ਚ ਲਾਈਫ ਇਵੋਲਵ ਹੋ ਰਹੀ ਹੈ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਆਪਣੇ ਪਰਿਵਾਰ 'ਚ ਖੁਸ਼ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸਾਡੀ ਚੜ੍ਹਦੀ ਕਲਾ ਚੱਲ ਰਹੀ ਹੈ। ਲਕਸ਼ਮਣ ਬਾਈ ਡਰਾਈਵੇ ਕਲੀਨ ਕਰਨ ਲੱਗਿਆ ਹੋਇਆ। ਕੱਲ ਦੇ ਤੂਫਾਨ ਤੋਂ ਬਾਅਦ ਗੱਡੀ ਤੇ ਬਰਫ਼ ਜੰਮੀ ਪਈ ਹੈ। ਸਾਡਾ ਹੋਇਆ ਬੁਰਾ ਹਾਲ। ਇੱਕ ਵਾਰ ਫੇਰ ਤੋਂ ਗੱਡੀ ਕਰੀਏ ਸਾਫ਼, देखते हैं साफ होती भी है कि नहीं होती। लेट्स सी, हो जो शुरू। मैं की सोच रहा कार नूं मैं बाहर कट ला, बाहर कट के फिर इनू क्लीन करा ताकि ड्राइवे ते होर बर्फ ना जमे। लेट्स सी ये बाहर निकल रही है कि नहीं निकलती, ये भी एक चैलेंज है। गिर गया। ले भाई मैं लेता हूँ रिस्क, या तो फंसेगी या तो जीएगी। ये पानी है। हाँ रिस्क है वीरे, रिस्क है। गड्डी कर गया फास्ट, यहाँ पानी में स्किड कर रही है ना। हाँ ਕਿਸੇ ਨੇ ਕਿਹਾ ਸੀ ਕੈਨੇਡਾ ਨੂੰ, ਉਦੋਂ ਪਤਾ ਸੀ ਕਿ IRCC ਵਾਲੇ ਦੱਸਦੇ ਨੇ ਸਕਿੱਲ ਸੈੱਟ ਹੋਣੀ ਚਾਹੀਦੀ ਹੈ। ਆਹ ਸਕਿੱਲ ਸੈੱਟ ਬਾਰੇ ਦੱਸਦੇ ਨੇ, ਇਹ ਸਕਿੱਲ ਸੈੱਟ ਸਭ ਤੋਂ ਵੱਧ ਜ਼ਰੂਰੀ ਹੈ। ਆਹ ਕਹਿੰਦੇ ਜ਼ਰੂਰੀ ਹੈ, ਜਿਹੜੀ ਆਹ ਕੰਮ ਰੋਜ਼ ਕਰਨੀ ਪੈਂਦੀ ਹੈ। ਅੱਜ ਤਾਂ ਸਾਲ ਇੱਕ ਵਾਰ ਨਿਬੜ ਜਾਂਦੀ ਹੈ, ਇਹ 6 ਮਹੀਨੇ ਕਰਨੀ ਪੈਂਦੀ ਹੈ। ਜਿਹੜੀ IRCC ਵਾਲੇ ਚਾਹੀਦਾ ਕਿ ਇਹ ਸਕਿੱਲ ਸੈੱਟ ਵੀ ਕਾਊਂਟ ਕਰਨ। हवा नहीं है, 10 बार तो फोन गिर जाता है। चल मित्रा हूँ गड्डी की बारी, धुप्प निकली।
ਪੂਰੇ ਵੀਰ ਤਾਂ ਚਮਕ ਗਿਆ ਚਮਕ ਗਿਆ। ਕੈਨੇਡਾ ਆਉਣ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਸਕਿੱਲ ਸੈਟ ਜਿਹੜੀ ਆ ਹੋਣੀ ਚਾਹੀਦੀ ਹੈ, ਸ਼ਵਲ ਕਰਨਾ ਆਉਣਾ ਚਾਹੀਦਾ ਤੁਹਾਨੂੰ। ਇਹਦੇ ਬਿਨਾਂ IRCC ਨੂੰ ਘੱਟੋ ਘੱਟ 200 ਪੁਆਇੰਟ ਦੇਣਾ ਚਾਹੀਦਾ ਇਹਦਾ। ਯਾਰ ਰੋਜ਼ ਮੱਥਾ ਮਾਰੀਦਾ ਉਰੇ ਵਿੰਟਰ ਦੇ ਵਿੱਚ, 10 ਦਿਨ ਦੇ ਆ ਦੇਵਾਂਗੇ ਆ ਦੇਵਾਂ, ਦਿੰਦੇ ਕਰਦੇ ਕੁਛ ਹੈ ਨਹੀਂ ਜਿਹੜਾ ਮੱਥਾ ਮਾਰਨਾ ਪੈਂਦਾ ਉਰੇ। ਸਭ ਤੋਂ ਵੱਡੀ ਸਕਿੱਲ ਸੈਟ ਤਾਂ ਇਹ ਚਾਹੀਦੀ ਹੈ। ਮੈਨੂੰ ਕਿਹੜਾ ਕਿਸੇ ਨੇ ਕਿਹਾ ਸੀ ਕੈਨੇਡਾ ਆ ਜਾ, ਮੈਂ ਹੀ ਪੰਗਾ ਆਪ ਹੀ ਲਿੱਤਾ। ਕੈਨੇਡਾ ਜਾਣਾ, ਕੈਨੇਡਾ ਕੈਨੇਡਾ, ਚੰਗਾ ਭਲਾ ਘਰੇ ਬੈਠਾ ਸੀ। ਹਾਈਵੇ ਚੈੱਕ, ਗੱਡੀ ਚੈੱਕ, ਬੰਦੇ ਯਾਰ ਦਿਨ ਬਹੁਤ ਮਾੜਾ ਨਿਕਲਿਆ ਯਾਰ ਸਵੇਰ ਦਾ। ਸਵੇਰੇ ਮੈਂ ਕੰਮ ਤੇ ਵੀ ਨਹੀਂ ਗਿਆ, ਸਵੇਰੇ ਉੱਠ ਕੇ ਨਾ ਤਾਂ ਸਿਟੀ ਵਾਲੇ ਆਏ ਇਹਨੂੰ ਸਾਫ਼ ਕਰਨ ਸੜਕ। ਆ ਹੁਣ ਵੀ ਤੁਹਾਡੇ ਸਾਹਮਣੇ ਕਿਵੇਂ ਗੱਡੀ ਹੈ। ਮੈਨੂੰ ਪਤਾ ਸੀ ਸਵੇਰੇ ਇਕੱਲੇ ਨੇ ਨਿਕਲਣੀ ਨਹੀਂ, ਕੋਈ ਨਾ ਕੋਈ ਪੰਗਾ ਹੋਊਗਾ। ਹਾਲੇ ਮੈਨੂੰ ਇਹ ਵੀ ਨਹੀਂ ਪਤਾ ਥੱਲੇ ਕੁਝ ਹੋਰ ਹੋ ਗਿਆ ਹੋਵੇ, ਜਿਹੜੀ ਗੱਲ ਤੋਂ ਮੈਂ ਡਰਦਾ ਸੀ, ਜਿਹਦੇ ਕਰਕੇ ਮੈਂ ਤੁਹਾਨੂੰ ਲਾਸਟ ਇੱਕ ਆਪਣੀ ਵੀਡੀਓ ਦਿਖਾਈ ਸੀ ਕਾਰ ਰਿਪੇਅਰ ਵਾਲੀ ਕਿ ਨੀਚੇ ਜਿਹੜੀ ਇਹਦੀ ਸ਼ੀਟ ਸੀ ਉਹ ਟੁੱਟੀ, ਉਹ ਇਸੇ ਕਰਕੇ ਟੁੱਟੀ ਸੀ। ਹੁਣ ਵੀ ਪਤਾ ਨਹੀਂ ਆ ਇਹਦੇ ਵਿੱਚ ਇਸ ਏਰੀਏ 'ਚ ਮੈਂ ਮਸਾਂ ਸਾਫ਼ ਗੱਡੀ ਕੱਢੀ ਹੈ। ਇਹ ਕਰਨਾ ਸੀ ਕਲੀਨ ਸਿਟੀ ਵਾਲੇ ਨੇ, ਪਰ ਕੀਤਾ ਹੈ ਨਹੀਂ ਵੀਰੇ। ਆਹ ਸਕਿੱਲ ਸੈਟ ਆਉਣੀ ਬਹੁਤ ਜ਼ਰੂਰੀ ਹੈ ਜਦੋਂ ਕੈਨੇਡਾ ਆਉਂਦੇ ਆ ਨਾ। ਉਰੇ ਆ ਕੇ ਤੁਹਾਨੂੰ ਬਰਫ਼ ਸਾਫ਼ ਕਰਨੀ ਯਾਰ, ਇਹ ਸੱਚੀ ਬਹੁਤ ਬੁਰਾ, ਕੀ ਕਹਾਂ, ਮੇਰੇ ਤਾਂ ਕਸੂਤਾ ਹੀ ਕੰਮ ਹੈ ਉਰੇ ਯਾਰ। ਇਹਨੂੰ ਕਰ ਦੋ ਸਾਫ਼, ਫੇਰ ਸਾਡੀ ਪੈ ਜਾਂਦੀ ਹੈ ਬਰਫ਼ ਜਿਹੀ, ਫੇਰ ਕਰ ਦੋ ਸਾਫ਼। ਕੋਈ ਨਾ ਛਿੱਕ ਮਾਰ ਲੈ ਇੱਕ ਵਾਰ। ਇਹ ਵੀ ਸਾਲੀ ਆਉਂਦੀ ਨਹੀਂ ਆ ਗਈ ਓਏ। ਹਾਂ ਲੱਗੀ ਸਰਦੀ। ਚੱਲ ਮਿੱਤਰਾ, ਬਾਈ ਨੇ ਲਾਤੀ ਗੱਡੀ ਅੱਗੇ, ਆਪਾਂ ਵੀ ਲਾ ਦਈਏ ਤੇਰੀ। Mission accomplished. It's done. ਮੈਂ ਦਿਖਾਇਆ ਸੀ ਨਾ ਸਿਟੀ ਵਾਲਾ ਟਰੱਕ ਆਇਆ, ਸਾਫ਼ ਤਾਂ ਕਰ ਗਿਆ, ਪਰ ਜਿਹੜਾ ਉਦੋਂ ਵੱਧ ਗਾਹ ਆ ਗਿਆ ਡਰਾਈਵੇ ਦੇ ਪਿੱਛੇ, ਉਹਨੇ ਫੇਰ ਪੰਗਾ ਛੇੜ ਗਿਆ। ਤੂੰ ਸਾਫ਼ ਕਰਕੇ ਘੱਟੋ ਘੱਟ ਐਡਾ ਢੇਰ ਤਾਂ ਨਾ ਲਾ। ਉਹ ਸਾਡੀ ਸਨੋ ਦੀ ਬਣ ਰਹੀ ਹੈ ਇਹ ਬਰਫ਼, ਹੁਣ ਅੰਦਰ ਲਾ ਗਿਆ ਉਰੇ ਢੇਰ। ਹੁਣ ਨਾ ਫੇਰ ਨਿਕਲ ਨਹੀਂ ਸਵੇਰੇ। ਹੁਣ ਸਵੇਰੇ ਫੇਰ ਮੈਂ ਫੇਰ ਛੁੱਟੀ ਲੈਂਦਾ, ਫਿਰ ਇਹਨੂੰ ਪੁੱਛਣਾ ਹੋਵੇ ਕੋਈ ਕੰਮ ਕਰ ਰਿਹਾ ਹੈ ਚੱਜ ਨਾਲ ਤਾਂ ਕਰ ਜਾ। ਲੈ ਵੀਰੇ ਫਿਰ ਸਕਿੱਲ ਮੈਟਰ ਕਰਤੇ ਉਰੇ। ਇਹ ਮੇਰੀ IRCC ਨੂੰ ਪੁਰਜੋਰ ਬੇਨਤੀ ਹੈ ਵੀ ਸਾਨੂੰ ਇਹ ਸਕਿੱਲ ਸੈਟ ਦੇ ਵੀ ਨਾ ਪੁਆਇੰਟ ਦਿਓ PR ਦੇ ਵਿੱਚ, ਤਾਂ ਕਿ ਸਾਨੂੰ PR ਦੇ ਪੁਆਇੰਟ ਸਾਡੇ ਐਡ ਆਨ ਹੋਣ। ਹੁਣ ਇਹਨੂੰ ਫੇਰ ਨੂੰ ਸਾਫ਼ ਕਰੀਏ ਯਾਰ। ਬਣ ਚੁੱਕੀ ਹੈ ਆਈਸ, ਪੱਥਰ ਬਣ ਰਹੇ ਨੇ ਤਾਂ ਇਹ ਚੱਕੀ ਜਾਓ, ਨਹੀਂ ਚੱਕੀ ਜਾਣੀ। ਆਹ ਵਾਲਾ ਆਪਣੇ ਡਰਾਈਵੇ ਦਾ ਹੈ ਤਾਂ ਹੈ ਨਹੀਂ, ਮੈਂ ਕਿਹਾ ਯਾਰ ਕਰਨ ਲੱਗਿਆ ਵੀ ਕਰ ਦੋ। ਹੈਗਾ ਤਾਂ ਬਾਈ ਦੇ ਡਰਾਈਵੇ ਦਾ, ਦੋ वो जब क्लीन करने आया, हाँ कर गया, सारी यहाँ दीवार बना गया यार। और वो जो भी है आइस बन रही है, पूरे पत्थर बन रहे हैं अभी। लो ये हो गया क्लीन, घट्टो घट्ट जिन्ना बाइयां का भी हो सकिया बाइयां का भी करता। आके उन्होंने गड्डी अड़कूगी, आ वाला मेरे हुण आपे कर लैणगे। लो जी ये सी अज का साडा स्ट्रगल भरिया ब्लॉग। जे पसंद आया हो लाइक शेयर से कॉम्प्लीमेंट जरूर करियो। बाकी फिर अगली बारी तक नहीं, फिर रब रखा।